नमस्कार सत श्री अकाल, मैं एस्ट्रोलॉजर मनीषा कौशिक थोड़ा सारिया दा ज्योतिष दे सब तो खास ते पॉपुलर शो तुहाडे सितारे पीटीसी दे उत्ते तहे दिलों स्वागत करदी हां। अपने मेंटोर, अपने गाइड, अपने फादर एस्ट्रोलॉजर डॉक्टर प्रेम कुमार शर्मा जी दी गाइडेंस नाल मैं डिस्कस करूंगी दिन दा पंचांग ते राशिफल। सब तो पहला अज दा पंचांग। अज 13 मार्च 2024 ते दिन है बुधवार यानी वेंसडे। शुक्ल पक्ष चतुर्थी तिथि रहेगी सारा दिन। अज गंडमूल जड़े ने वह सूर्योदय तो शुरू होकर शाम के 6:29 तक रहेंगे, पर पंचक नहीं है। अच्छ गल करिए राहुकाल की, तो दोपहर के 12:29 तो लैके दोपहर के 2 बजे तक का समा जड़ा है वह राहुकाल का है। अज का सब तो शुभ समा, जो कोई जरूरी काम करना है, तुसी कोई इंपोर्टेंट डिसीजन लेना है, तो सब तो शुभ समा जड़ा है वह रहेगा शाम के 4:58 तो लैके शाम के 6:27। हुण गल करांगे राशिफल दी। एरीज यानी मेष राशि वालियां वास्ते सितारे कहिंदे ने कि डिसिप्लिन तुहाडी सेहत दी सही कुंजी। जे तुसी अपने डिसिप्लिन अज मेंटेन कर लिया तो सेहत भी वधिया तुसी मेंटेन करन च सफल हो जाओगे। लंबे समय तो कोई प्रोजेक्ट जिहड़ा है पेंडिंग चल रहा सी, लटकिया होया सी, वो अज पूरा किया जा सकता है। प्लॉट विच कोई तुसी प्लॉट लिता होया सी, उन्दे च कंस्ट्रक्शन करना चाहते सी, घरे कोई रेनोवेशन प्लान करना चाहते सी, या घर का कोई नवा हिस्सा तुसी पाना चाहते सी, सब तो जुड़े हुए डिसीजन तुसी अज ले सकते हो। स्टूडेंट्स नू अपनी पढ़ाई दे नाल नाल अपनी तैयारी नू चेक करन वास्ते भी मॉक टेस्ट जरूर लेने चाहिए ने। अज लक्की नंबर थोड़ा रहेगा 7, लक्की कलर रहेगा येलो। तो तुसी उपाय की करना, मत्थे दे उत्ते चंदन दा तिलक जरूर लगा के रखना है। अज टॉरस यानी वृषभ राशि वालियां नू जरूरत है ते अपने खर्चों का ध्यान रखने की, क्योंकि खर्चों नाल ही थोड़ी फिजूल खर्चों नाल थोड़ी सेविंग जिहड़ियां ने वह उड़ सकदियां ने। अज जिहड़े बच्चों ने हुणे हुणे कॉलेज पास आउट किया है, वह नवी जॉब वास्ते जिहड़ा है उन्होंने कोई कितने ना कितने कॉल आ सकती है, कितने इंटर्नशिप वास्ते तुसीं अप्लाई किए सी ते उत्थों भी तुहानूं अप्रूवल मिल सकता है। कोई लंबी यात्रा तुसीं करना चाहते सी, इनफैक्ट ट्रैवल वास्ते वैसे भी दिन अज तुहाडे वास्ते शानदार रहेगा। अज अपने लाइफ पार्टनर नाल तुसी अपने रिश्ते विच किसी नई चीज़ की भी शुरुआत कर सकते हो। अज लक्की नंबर थोड़ा रहेगा 5, लक्की कलर रहेगा ग्रीन। तो तुसी उपाय की करना है, किसी जरूरतमंद नू या फिर धर्मशाला च जे शहद दा दान दिता जावे तो दिन होर भी वधिया बन सकता। जमिनाई यानी मिथुन राशि वालियां वास्ते पैसे के मामले अज दिन वधिया नज़र आ रहा है, कई सोर्सिस तो तुहानू इनकम मिल सकती है। अज ओवरऑल जिहड़े लोग बिजनेस फ्रंट नाल तालुक रखते हैं दिन तुहाडे वास्ते भी काफ़ी उत्तम रहेगा। कितने ना कितों गेन्स वास्ते दिन अज ओवरऑल जिहड़ा है काफ़ी खास नज़र आ रहा है। जिहड़े लोग ट्रैवलिंग दी फील्ड नाल जुड़े हुए हैं अज उन्हां वास्ते भी खास ऑपरचुनिटीज़ आनगियां, चंगी सेल्स की उम्मीद तुसीं रख सकते हो। कदे कोई रेनोवेशन करना चाहते सी तो एक्सपैक्टेशन नालों ज़्यादा खर्चा भी हो सकता है, चीज़ों पहला ही प्लान करन के चलन की जरूरत हो। अज लक्की नंबर थोड़ा रहेगा 9, लक्की कलर रहेगा मरून। तो तुसी उपाय की करना है, किसी भी धर्म स्थल तो धार्मिक जगह तो पवित्र जल लैके आना है, उन्होंने चांदी दे जो बर्तन च रखा जाए तो घर के नॉर्थ च रख दिता जाए तो दिन होर भी खास बन सकता है। कैंसर यानी कर्क राशि वालों वास्ते ओवर शब्द जोड़ा है ना वो अच थोड़ा जा चैलेंजिंग रह सकता है। ओवर टाइम नहीं करना, ओवर एक्सरसाइज नहीं करना, ओवर एग्जर्ट नहीं करना, तो कितने भी जिहड़ा कहते ना जरूरत तो ज़्यादा जो कोई भी चीज़ है तुम अज की तो कितने ना कितने सेहत को अफेक्ट कर सकता है। घर यस कितने कोई पार्टी का कोई जश्न का माहौल भी बन सकता है, ओवरऑल घर परिवार च कोई ना कोई खुशी का वेलकम भी किया जा सकता है। मौसम का लुत्फ जिहड़े लोग उठाना चाहते हैं तो कितने लॉन्ग ड्राइव पर जाना, कितने छुट्टियां मनाने जाना भी तुहाडे वास्ते मुमकिन होएगा। प्रॉपर्टी संबंधित कोई भी तुसी डिसीजन लेना चाहते हो तो बिल्कुल ले सकते हो। अज का दिन तुहाडे वास्ते सितारे जिहड़े ने वो चंगे प्रॉपर्टी स्टार्स जिहड़े ने सुजैसट कर रहे हैं। अज लक्की नंबर थोड़ा रहेगा 4, लक्की कलर रहेगा डार्क ग्रे। तो तुसी उपाय की करना, किसी भी जरूरतमंद बच्चे नू जे पैरां च फुटवेयर या बूट पवा दिते जाण ते दिन होर भी वधिया बन सकदा है। लियो यानी सिंह राशि वालियां वास्ते सितारे कहिंदे ने कि रेगुलर वर्कआउट नाल एक अलग जी खुशी तुसी महसूस करोगे। फिटनेस फ्रंट वास्ते जिन्ने तुसी अपने लक्ष्य दे अपने गोल्स दे तुसी करीब आते जाओगे उन्ना ही थोड़ा कॉन्फिडेंस भी बढ़ता जाएगा। अज प्रॉपर्टी नू रजिस्टर करन वास्ते प्रॉपर्टी संबंधित कोई भी कागजी काम करन वास्ते दिन खास नज़र आ रहा है। अज ओवरऑल जिहड़ा दिन है थोड़ा सुखद ते तसल्ली भरिया रहेगा।
ਅੱਜ ਆਪਣੇ ਪਾਰਟਨਰ ਨਾਲ ਵੀ ਕੋਈ ਗਿਲੇ ਸ਼ਿਕਵੇ ਚੱਲ ਰਹੇ ਸੀ ਤੇ ਉਹ ਦੂਰ ਕਿਤੇ ਜਾ ਸਕਦੇ ਕੁੱਲ ਮਿਲਾ ਕੇ ਦਿਨ ਜਿਹੜਾ ਹੈ ਉਹ ਤੁਹਾਡੇ ਕੰਟਰੋਲ 'ਚ ਰਹੇਗਾ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 8 ਲੱਕੀ ਕਲਰ ਰਹੇਗਾ ਨੇਵੀ ਬਲੂ ਤੇ ਤੁਸੀਂ ਉਪਾਏ ਕੀ ਕਰਨੇ ਕਿਸੇ ਵੀ ਧਰਮ ਸਥਲ ਜੇ ਹਰੀ ਮੂੰਗੀ ਦੀ ਦਾਲ ਆਪਣੀ ਸ਼ਰਧਾ ਅਨੁਸਾਰ ਆਪਣੇ ਸਮਰਥ ਅਨੁਸਾਰ ਜਾ ਕੇ ਦੇ ਦਿੱਤੀ ਜਾਵੇ ਤੇ ਦਿਨ ਹੋਰ ਵੀ ਬਿਹਤਰ ਬਣ ਸਕਦਾ ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਜੇ ਵੇਟ ਲੋਸ ਕਰਨਾ ਹੈ ਤਾਂ ਕਿਸੇ ਨਾ ਕਿਸੇ ਕੰਸਲਟੈਂਟ ਦੀ ਐਕਸਪਰਟ ਦੀ ਸਲਾਹ ਲੈਣ ਦੀ ਜ਼ਰੂਰਤ ਹੈ ਇੰਟਰਨੈਟ ਤੋਂ ਪੜ੍ਹ ਕੇ ਜੇ ਫੈਂਸੀ ਡਾਇਟਸ ਟਰਾਈ ਕੀਤੀਆਂ ਤਾਂ ਫਾਇਦਾ ਹੋਣ ਦੀ ਬਜਾਏ ਨੁਕਸਾਨ ਵੀ ਹੋ ਸਕਦਾ ਕਿਸੇ ਵੀ ਗਲਤ ਇਨਵੈਸਟਮੈਂਟ ਤੋਂ ਅੱਜ ਜਿਹੜਾ ਹੈ ਧਨ ਦੀ ਹਾਨੀ ਹੋ ਸਕਦੀ ਹੈ ਇਸ ਕਰਕੇ ਆਪਣੇ ਪੈਸੇ ਨੂੰ ਆਪਣੀ ਮੁੱਠੀ ਨੂੰ ਜ਼ਰੂਰ ਬੰਦ ਕਰਕੇ ਚੱਲਣਾ ਜਿਹੜੇ ਲੋਕ ਕ੍ਰੀਏਟਿਵ ਫੀਲਡਸ ਨਾਲ ਤਾਲੁਕ ਰੱਖਦੇ ਨੇ ਐਡਵਰਟਾਈਜ਼ਿੰਗ ਇੰਡਸਟਰੀ ਨਾਲ ਜੁੜੇ ਹੋਏ ਨੇ ਥੀਏਟਰ ਨਾਲ ਜੁੜੇ ਹੋਏ ਨੇ ਆਰਟਸ ਨਾਲ ਜੁੜੇ ਹੋਏ ਨੇ ਅੱਜ ਦਾ ਦਿਨ ਤੁਹਾਡੇ ਵਾਸਤੇ ਕਮਾਈ ਵਾਸਤੇ ਕਾਫੀ ਵਧੀਆ ਨਜ਼ਰ ਆ ਰਿਹਾ ਪ੍ਰੋਪਰਟੀ 'ਚ ਪੈਸਾ ਦੇ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ ਉਹਦੇ ਵਾਸਤੇ ਦਿਨ ਵਧੀਆ ਰਹੇਗਾ ਚੰਗੇ ਰਿਜ਼ਲਟਸ ਤੁਹਾਨੂੰ ਰਿਟਰਨਸ ਤੁਹਾਨੂੰ ਮਿਲ ਸਕਦੇ ਨੇ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11 ਲੱਕੀ ਕਲਰ ਰਹੇਗਾ ਰੈੱਡ ਅਤੇ ਤੁਸੀਂ ਉਪਾਏ ਕੀ ਕਰਨਾ ਅੱਜ ਘਰੋਂ ਸਪੈਸ਼ਲੀ ਨੰਗੇ ਪੈਰ ਜਾਣਾ ਹੈ ਅਤੇ ਮੰਦਰ ਜਾਂ ਗੁਰਦੁਆਰੇ 'ਚ ਮੱਥਾ ਟੇਕ ਕੇ ਆ ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਹੈਲਥ ਫਰੰਟ ਦੇ ਉੱਤੇ ਕੋਈ ਵੀ ਪ੍ਰੋਬਲਮ ਜੇ ਤੁਹਾਨੂੰ ਨਜ਼ਰ ਆ ਰਹੀ ਹੈ ਤਾਂ ਫਿਰ ਉਹਨੂੰ ਅਵੋਇਡ ਨਹੀਂ ਕਰਨਾ ਇਗਨੋਰ ਨਹੀਂ ਕਰਨਾ ਸਹੀ ਮੈਡੀਕਲ ਅਟੈਂਸ਼ਨ ਲੈ ਕੇ ਲੈਣੀ ਇਸ ਟਾਈਮ ਬੇਹੱਦ ਜ਼ਰੂਰੀ ਹੋਏਗੀ ਆਫਿਸ ਵਿੱਚ ਪੈਂਡਿੰਗ ਕੰਮ ਖਤਮ ਕਰਨ ਵਾਸਤੇ ਦਿਨ ਵਧੀਆ ਨਜ਼ਰ ਆ ਰਿਹਾ ਤੁਹਾਡੇ ਸੀਨੀਅਰਸ ਤੁਹਾਨੂੰ ਲਾਸਟ ਮਿਨਟ ਦੇ ਉੱਤੇ ਕੁਝ ਕੰਮ ਵੀ ਅਸਾਈਨ ਕਰ ਸਕਦੇ ਨੇ ਪਰ ਤੁਸੀਂ ਉਹਨਾਂ ਦੀ ਤਸੱਲੀ ਦੇ ਅਕੋਰਡਿੰਗ ਵੀ ਕੰਮ ਨਿਪਟਾ ਵੀ ਦਿਓਗੇ ਅੱਜ ਓਵਰਆਲ ਕਿਸੇ ਕਲੀਗ ਦੀ ਨਾਲ ਜਿਹੜਾ ਹੈ ਕਿਤੇ ਨਾ ਕਿਤੇ ਸੈਲੀਬ੍ਰੇਸ਼ਨ ਦਾ ਮੌਕਾ ਮਿਲ ਸਕਦਾ ਹੈ ਇਨਫੈਕਟ ਟੀਮ ਬਿਲਡਿੰਗ ਐਕਟੀਵਿਟੀਜ਼ ਵੀ ਅੱਜ ਪਲਾਨ ਕੀਤੀਆਂ ਜਾ ਸਕਦੀਆਂ ਨੇ ਕਿਤੇ ਪੈਸਾ ਤੁਸੀਂ ਇਨਵੈਸਟ ਕਰਨਾ ਚਾਹ ਰਹੇ ਸੀ ਤਾਂ ਉਹਦੇ ਵਾਸਤੇ ਵੀ ਦਿਨ ਮਜ਼ੇਦਾਰ ਨਜ਼ਰ ਆ ਰਿਹਾ ਹੈ ਫਾਈਨੈਂਸ਼ੀਅਲ ਸਥਿਤੀਆਂ ਤੁਹਾਡੀਆਂ ਹੁਣ ਮਜ਼ਬੂਤ ਬਣ ਗਈਆਂ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7 ਲੱਕੀ ਕਲਰ ਰਹੇਗਾ ਕਰੀਮ ਅਤੇ ਤੁਸੀਂ ਉਪਾਏ ਕੀ ਕਰਨਾ ਪਕਸ਼ੀਆਂ ਨੂੰ ਪੀਲੇ ਮਿੱਠੇ ਚਾਵਲ ਪਾਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਅੱਜ ਸਿਤਾਰਿਆਂ ਨੂੰ ਜ਼ਰੂਰ ਥੈਂਕ ਯੂ ਕਰਨਾ ਚਾਹੀਦਾ ਹੈ ਕਿਉਂਕਿ ਫਿਟਨੈਸ ਦਾ ਕਰੇਜ਼ ਹੁਣ ਤੁਹਾਨੂੰ ਜਿਹੜਾ ਹੈ ਚੜ੍ਹ ਸਕਦਾ ਹੈ ਇਹ ਸ਼ੌਕ ਜਿਹੜਾ ਆਪਣੀ ਫਿਟਨੈਸ ਨੂੰ ਲੈ ਕੇ ਆਏਗਾ ਉਹ ਅਲਟੀਮੇਟਲੀ ਤੁਹਾਡੀ ਸਿਹਤ ਨੂੰ ਕਾਫੀ ਬੈਨੀਫਿਟ ਕਰੇਗਾ ਆਫਿਸ ਵਿੱਚ ਤੁਹਾਨੂੰ ਐਕਸਟਰਾ ਟਾਈਮ ਦੇਣਾ ਪੈ ਸਕਦਾ ਹੈ ਕੁਛ ਲੋਕਾਂ ਨੂੰ ਕਿਸੇ ਇੰਪੋਰਟੈਂਟ ਇਨਵਾਈ ਕੋਈ ਗੈਟ ਟੂਗੈਦਰ ਦਾ ਕੋਈ ਫੰਕਸ਼ਨ ਦਾ ਇਨਵਾਈਟ ਵੀ ਆ ਸਕਦਾ ਹੈ ਜਿੱਥੇ ਕਿ ਇਨਫਲੂਐਂਸ਼ਲ ਲੋਕਾਂ ਨਾਲ ਮੁਲਾਕਾਤ ਹੋ ਸਕਦੀ ਹੈ ਅੱਜ ਆਪਣੇ ਘਰ ਨੂੰ ਇੰਟੀਰੀਅਰ ਨੂੰ ਲੈ ਕੇ ਹੋਮ ਮੇਕਰ ਜਿਹੜੇ ਨੇ ਉਹ ਬਿਜ਼ੀ ਰਹਿ ਸਕਦੇ ਨੇ ਉਹਨਾਂ ਦੀ ਸਾਜ ਸੱਜਾ ਵਿੱਚ ਕੁਛ ਚੇਂਜਸ ਵੀ ਪਲਾਨ ਕਰ ਸਕਦੇ ਨੇ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 18 ਲੱਕੀ ਕਲਰ ਰਹੇਗਾ ਗੋਲਡਨ ਅਤੇ ਤੁਸੀਂ ਉਪਾਏ ਕੀ ਕਰਨਾ ਜ਼ਰੂਰਤਮੰਦ ਲੋਕਾਂ 'ਚ ਖੋਏ ਦੇ ਪੇੜੇ ਵੰਡਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ ਸੈਜੀਟੇਰੀਅਸ ਯਾਨੀ ਧਨੁ ਰਾਸ਼ੀ ਵਾਲਿਆਂ ਵਾਸਤੇ ਕੋਈ ਨਾ ਕੋਈ ਡੀਲ ਅੱਜ ਕਾਫੀ ਫਾਇਦੇਮੰਦ ਸਾਬਿਤ ਹੋ ਸਕਦੀ ਹੈ ਜਿਹੜੇ ਲੋਕ ਵਰਕਿੰਗ ਨੇ ਅੱਜ ਦਾ ਦਿਨ ਤੁਹਾਡੇ ਵਾਸਤੇ ਕਾਫੀ ਵਿਅਸਤ ਰਹੇਗਾ ਕਾਫੀ ਲੋਕਾਂ ਨੂੰ ਓਵਰ ਟਾਈਮ ਕਰਨਾ ਵੀ ਪੈ ਸਕਦਾ ਅੱਜ ਦੇ ਦਿਨ ਕਿਸੇ ਵੀ ਲੰਬੇ ਟਰੈਵਲ ਤੋਂ ਤੁਹਾਨੂੰ ਬਚਣਾ ਚਾਹੀਦਾ ਲੌਂਗ ਡਰਾਈਵ ਤੋਂ ਜਾਣਾ ਵੀ ਦਾ ਵੀ ਅੱਜ ਪਰਹੇਜ਼ ਜ਼ਰੂਰ ਕਰਨਾ ਚਾਹੀਦਾ ਕੋਈ ਪ੍ਰੋਪਰਟੀ ਤੁਸੀਂ ਵੇਚਣਾ ਚਾਹ ਰਹੇ ਸੀ ਤੇ ਉਹਦੇ ਵਾਸਤੇ ਚੰਗੇ ਦਾਮ ਮਿਲਣ ਦੀ ਉਮੀਦ ਤੁਸੀਂ ਅੱਜ ਜ਼ਰੂਰ ਰੱਖ ਸਕਦੇ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 2 ਲੱਕੀ ਕਲਰ ਰਹੇਗਾ ਲਾਈਟ ਪਿੰਕ ਅਤੇ ਤੁਸੀਂ ਉਪਾਏ ਕੀ ਕਰਨਾ ਤਾਂ ਉਹਨੂੰ ਰੋਟੀ ਦੇ ਉੱਤੇ ਗੁੜ ਰੱਖ ਕੇ ਪਾਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਕੋਈ ਪੁਰਾਣੀ ਬਿਮਾਰੀ ਫਿਰ ਵਾਪਸ ਆ ਸਕਦੀ ਹੈ ਜੇ ਤੁਸੀਂ ਆਪਣੀ ਸਿਹਤ ਦੇ ਪ੍ਰਤੀ ਟਾਈਮ ਨਹੀਂ ਦਿੱਤਾ ਤਾਂ ਅਟੈਨਸ਼ਨ ਜੇ ਕਿਤੇ ਡਗਮਗਾਈ ਤਾਂ ਫਿਰ ਪੋਸੀਬਿਲਿਟੀਜ਼ ਹੈਗੀਆਂ ਨੇ ਕਿ ਬਿਮਾਰੀਆਂ ਜਿਹੜੀਆਂ ਨੇ ਉਹ ਤੁਹਾਨੂੰ ਪਰੇਸ਼ਾਨ ਕਰ ਸਕਦੀਆਂ ਨੇ ਕਿਸੇ ਵੱਡੇ ਪ੍ਰੋਜੈਕਟ ਦੇ ਉੱਤੇ ਪੈਸਾ ਲਗਾਉਣ ਤੋਂ ਤੁਹਾਨੂੰ ਹਾਲੇ ਬਚਣਾ ਚਾਹੀਦਾ ਹੈ ਕੋਸ਼ਿਸ਼ ਕਰੋ ਕਿ ਪੂਰੀ ਰਿਸਰਚ ਹੋਣ ਤੋਂ ਬਾਅਦ ਹੀ ਕੋਈ ਕਮਿਟਮੈਂਟ ਕੀਤੀ ਜਾਵੇ ਅਤੇ ਉਹ ਕਮਿਟਮੈਂਟ ਕਰਨ ਵਾਸਤੇ ਅੱਜ ਦਾ ਦਿਨ ਦਾ ਸਿਲੈਕਸ਼ਨ ਨਹੀਂ ਹੋਣਾ ਚਾਹੀਦਾ ਵਰਕ ਪਲੇਸ ਦੇ ਉੱਤੇ ਕਈ ਲੋਕ ਜਿਹੜੇ ਨੇ ਉਹ ਕਿਸੇ ਸੈਮੀਨਾਰ ਕਿਸੇ ਕਾਨਫਰੰਸ ਨੂੰ ਲੈ ਕੇ ਬਿਜ਼ੀ ਰਹਿ ਸਕਦੇ ਨੇ ਬਟ ਚੰਗੀ ਗੱਲ ਇਹ ਹੈ ਕਿ ਨਵੇਂ ਕੰਟੈਕਟਸ ਵੀ ਬਣਨਗੇ ਨੈਟਵਰਕਿੰਗ ਵਾਸਤੇ ਓਵਰਆਲ ਦਿਨ ਅੱਜ ਕਾਫੀ ਮਜ਼ਬੂਤ ਨਜ਼ਰ ਆ ਰਿਹਾ ਪ੍ਰੋਪਰਟੀ ਤੋਂ ਜੁੜਿਆ ਹੋਇਆ ਕੋਈ ਵੀ ਫੈਸਲਾ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੇਝਿਜਕ ਹੋ ਕੇ ਲੈਣਾ ਚਾਹੀਦਾ ਕਿਉਂਕਿ ਅਲਟੀਮੇਟਲੀ ਚੀਜ਼ਾਂ ਤੁਹਾਡੇ ਵਾਸਤੇ ਫੇਵਰੇਬਲ ਰਹਿਣਗੀਆਂ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11 ਲੱਕੀ ਕਲਰ ਰਹੇਗਾ ਪਰਪਲ ਤੁਸੀਂ ਉਪਾਏ ਕੀ ਕਰਨਾ ਕਿਸੇ ਵੀ ਧਰਮਸ਼ਾਲਾ 'ਚ ਅਗਰਬੱਤੀ ਬਾਲਟੀ ਅਤੇ ਝਾੜੂ ਦਾ ਦਾਨ ਦੇਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅੱਜ ਜਿਹੜਾ ਹੈ ਜੇ ਤੁਸੀਂ ਫਿਜ਼ੀਕਲੀ ਐਕਟਿਵ ਰਹੋਗੇ ਆਪਣੇ ਆਪ ਨੂੰ ਵਰਕਆਊਟ 'ਚ ਕਿਸੇ ਨਾ ਕਿਸੇ ਐਕਸਰਸਾਈਜ਼ਿੰਗ ਰੂਟੀਨ 'ਚ ਤੁਸੀਂ ਜੇ ਇਨਵੋਲਵ ਕਰਕੇ ਰੱਖੋਗੇ ਤਾਂ ਤੁਸੀਂ ਮੈਂਟਲੀ ਵੀ ਕਾਫੀ ਫਿੱਟ ਰਹੋਗੇ ਕਿਸੇ ਗੱਲ ਨੂੰ ਲੈ ਕੇ ਇਮੋਸ਼ਨਲ ਪਰੇਸ਼ਾਨੀਆਂ ਚੱਲ ਰਹੀਆਂ ਸੀ ਮਨ ਕਿਤੇ ਨਹੀਂ ਲੱਗ ਰਿਹਾ ਸੀ ਅਤੇ ਕੋਸ਼ਿਸ਼ ਕਰਨਾ ਕਿ ਅੱਜ ਉਹੋ ਜਿਹੇ ਲੋਕਾਂ ਨਾਲ ਉੱਠਣਾ ਬੈਠਣਾ ਹੈ ਜਿਹੜੇ ਕਿ ਤੁਹਾਨੂੰ ਪੋਜ਼ਿਟਿਵਿਟੀ ਦਾ ਇੰਜੈਕਸ਼ਨ ਲਗਾ ਸਕਣ
ਅੱਜ ਜਿਹੜੇ ਲੋਕੀ ਆਪਣਾ ਬਿਜ਼ਨਸ ਕਰ ਰਹੇ ਨੇ, ਕਿਸੇ ਨਾ ਕੋਈ ਨਵੀਂ ਸਟ੍ਰੈਟਜੀ ਤੁਹਾਡੇ ਵਾਸਤੇ ਕਾਫੀ ਫਾਇਦੇਮੰਦ ਸਾਬਿਤ ਹੋ ਸਕਦੀ ਹੈ, ਕੋਈ ਨਵੀਂ ਡੀਲ ਵੀ ਤੁਹਾਡੇ ਹੱਥ ਲੱਗ ਸਕਦੀ ਹੈ। ਸਟੂਡੈਂਟਸ ਨੇ ਜਿੰਨੀ ਤਿਆਰੀ ਕੀਤੀ ਹੈ ਕਿਸੇ ਕੰਪੀਟੀਟਿਵ ਐਗਜ਼ਾਮ ਵਾਸਤੇ, ਉਹ ਕਾਫੀ ਤੁਹਾਨੂੰ ਸਫਲਤਾ ਦਵਾ ਸਕਦੀ ਹੈ। ਅਲਟੀਮੇਟਲੀ ਤੁਹਾਡੇ ਆਪਣੇ ਕੌਨਫੀਡੈਂਸ ਲੈਵਲ 'ਚ ਵੀ ਇਜ਼ਾਫਾ ਤੁਹਾਨੂੰ ਦੇਖਣ ਨੂੰ ਮਿਲੇਗਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 3, ਲੱਕੀ ਕਲਰ ਰਹੇਗਾ ਪੀਚ। ਤੁਸੀਂ ਉਪਾਏ ਕੀ ਕਰਨਾ? ਸ਼੍ਰੀ ਲਕਸ਼ਮੀ ਚਾਲੀਸਾ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਈਸਿਸ ਯਾਨੀ ਮੀਨ ਦੀ। ਫਿਟਨੈਸ ਰੂਟੀਨ ਅਪਣਾਉਣਾ ਸਭ ਵਾਸਤੇ ਫਾਇਦੇਮੰਦ ਰਹਿੰਦਾ ਹੈ ਅਤੇ ਤੁਹਾਡੀ ਰਾਸ਼ੀ ਵਾਸਤੇ ਜ਼ਿਆਦਾ ਫਾਇਦੇਮੰਦ ਹੋ ਸਕਦਾ ਜੇ ਤੁਸੀਂ ਅੱਜ ਪਲੈਨਿੰਗ ਕੀਤੀ ਤਾਂ। ਇਸ ਕਰਕੇ ਕੋਈ ਹੋਰ ਪਲੈਨਿੰਗ ਹੋਵੇ ਨਾ ਹੋਵੇ, ਆਪਣਾ ਫਿਟਨੈਸ ਰੂਟੀਨ ਅੱਜ ਜ਼ਰੂਰ ਪਲਾਨ ਕਰਨਾ ਹੈ ਅਤੇ ਕੋਸ਼ਿਸ਼ ਕਰਨੀ ਹੈ ਕਿ ਆਪਣੇ ਆਪ ਨਾਲ ਕਮਿਟਮੈਂਟ ਕਰਨੀ ਹੈ ਵੀ ਮੈਂ ਇਸ ਰੂਟੀਨ ਨੂੰ ਹੁਣ ਨਹੀਂ ਤੋੜਨਾ। ਪੈਸੇ ਦੇ ਮਾਮਲੇ 'ਚ ਬਿਲਕੁਲ 'ਚ ਕੋਈ ਚਿੰਤਾ ਕਰਨ ਵਾਲਾ ਦਿਨ ਨਹੀਂ ਨਜ਼ਰ ਆ ਰਿਹਾ। ਕਿਤੋਂ ਨਾ ਕਿਤੋਂ ਪੈਸੇ ਦਾ ਇੰਤਜ਼ਾਮ ਹੋ ਜਾਏਗਾ, ਕੁਛ ਖਰੀਦਣਾ ਚਾਹ ਰਹੇ ਸੀ ਅਤੇ ਉਹਦੀ ਵੀ ਹੁਣ ਚਾਂਸਿਸ ਬ੍ਰਾਈਟ ਨਜ਼ਰ ਆ ਰਹੇ ਨੇ ਕਿ ਬਿਨਾਂ ਕਿਸੇ ਪ੍ਰੋਬਲਮ ਤੋਂ ਤੁਸੀਂ ਕੁਛ ਵੀ ਖਰੀਦ ਸਕਦੇ ਹੋ। ਅੱਜ ਅਚਾਨਕ ਤੁਹਾਨੂੰ ਆਪਣੀ ਫੈਮਿਲੀ ਫਰੰਟ ਦੇ ਉੱਤੇ ਜ਼ਿੰਮੇਦਾਰੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੋਸ਼ਿਸ਼ ਕਰਨੀ ਹੈ ਕਿ ਜਿੰਨਾ ਕੰਟਰੀਬਿਊਟ ਕਰ ਸਕੋ ਫੈਮਿਲੀ ਫਰੰਟ ਦੇ ਉੱਤੇ ਜ਼ਰੂਰ ਕੰਟਰੀਬਿਊਟ ਕਰਨਾ। ਅੱਜ ਆਪਣੇ ਲਾਈਫ ਪਾਰਟਨਰ ਦਾ ਵੀ ਤੁਹਾਨੂੰ ਪੂਰਾ ਸਪੋਰਟ ਦੇਖਣ ਨੂੰ ਮਿਲੇਗਾ। ਘਰ ਪਰਿਵਾਰ 'ਚ ਕਿਸੇ ਦੀ ਰਿਸ਼ਤੇ ਦੀ ਗੱਲ ਹੁਣ ਅੱਗੇ ਵੱਧ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 2, ਲੱਕੀ ਕਲਰ ਰਹੇਗਾ ਸਿਲਵਰ। ਅਤੇ ਤੁਸੀਂ ਉਪਾਏ ਕੀ ਕਰਨਾ? ਆਪਣੇ ਰਾਈਟ ਹੈਂਡ ਵਿੱਚ ਯੈਲੋ ਰੰਗ ਦਾ ਧਾਗਾ ਜਾਂ ਯੈਲੋ ਰੰਗ ਦਾ ਰਿਸਟ ਬੈਂਡ ਜ਼ਰੂਰ ਪਾ ਕੇ ਰੱਖਣਾ ਹੈ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਸ ਟਾਈਮ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।